ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ Sonia West. In the studio today we have the CEO and President of Safe Spot Foundation. We have Ahmed Khan with us today. Ahmed, sat shri akal. How are you? I'm good. How are you? Good. It's so nice to see you because when I talk to you, you're usually helping somebody. You're making a change in this world. ਤੁਸੀਂ ਜਦੋਂ ਅਸੀਂ ਤੁਹਾਡੇ ਨਾਲ ਗੱਲ ਕਰਦੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਰਕੇ ਜਿਹੜੇ ਸਾਡੇ youth ਆ ਸਾਡੇ ਬੱਚੇ ਆ ਤੁਸੀਂ ਉਹਨਾਂ ਨੂੰ ਸਹੀ ਰਾਹ ਤੇ ਪਾਉਂਦੇ ਹੋ with Safe Spot Foundation. So thank you for that. ਜੀ ਬਸ ਮੈਂ ਪਹਿਲਾਂ ਤਾਂ thank you so much for having me here. ਮੈਂ ਇਸ ਗੱਲ ਨੂੰ ਬੜਾ ਉਹ ਲੈਂਦਾ ਆ ਕਿ ਮੈਨੂੰ ਰੱਬ ਨੇ ਇਸ ਪੋਜੀਸ਼ਨ 'ਚ ਪਾਇਆ ਕਿ ਮੈਂ ਜ਼ਰੀਆ ਬਣ ਸਕਦਾ ਲੋਕਾਂ ਦੀ ਹੈਲਪ ਦਾ. You know, because just to be in that position, it's a very powerful position to be in. I'm just thankful to be, in that position. ਅਸੀਂ ਜਦੋਂ ਪਹਿਲੀ ਵਾਰੀ ਸਾਂਝਾ ਟੀਵੀ ਤੁਹਾਨੂੰ ਮਿਲੇ ਸੀਗੇ ਅਸੀਂ ਤੁਹਾਨੂੰ ਮਿਲੇ ਸੀ ਇੱਕ ਅਵਾਰਡਸ ਪ੍ਰੋਗਰਾਮ ਤੇ ਤਾਂ ਮੈਨੂੰ ਪਤਾ ਸੀ ਆਫ ਕੈਮਰਾ ਵੀ ਗੱਲ ਕੀਤੀ ਕਈ ਵਾਰੀ ਤੁਸੀਂ ਜਿਹੜੇ ਅਵਾਰਡਸ ਹੁੰਦੇ ਆ of course you appreciate them that ਤੁਸੀਂ deserve ਵੀ ਕਰਦੇ ਪਰ ਤੁਹਾਨੂੰ ਹੁੰਦਾ ਹੈ ਬਹੁਤੇ ਆਪਣੇ ਬਾਰੇ ਤੁਸੀਂ ਗੱਲ ਨਹੀਂ ਕਰਦੇ ਹੈਗੇ ਤੁਸੀਂ ਇੱਕ ਵਾਰੀ ਮੈਨੂੰ ਕਿਹਾ ਸੀ ਜੋ ਕੁਝ ਖੱਬਾ ਹੱਥ ਦੇ ਰਿਹਾ ਸੱਜੇ ਨੂੰ ਵੀ ਨਹੀਂ ਪਤਾ ਲੱਗਣਾ ਚਾਹੀਦਾ ਵੀ ਤੁਸੀਂ ਆਪਣੇ ਦਿਲੋਂ ਦੇ ਰਹੇ ਆ not for fame or ਮਸ਼ਹੂਰੀ ਤਾਂ ਅਸੀਂ ਅਵਾਰਡਸ ਪ੍ਰੋਗਰਾਮ ਤੇ ਮਿਲੇ ਸੀ ਤਾਂ ਮੈਂ ਤੁਹਾਨੂੰ ਮਿਲ ਕੇ ਮੈਂ ਨਹੀਂ ਇੰਪ੍ਰੈਸਡ ਹੋਈ ਸੀ ਤੇ ਇੰਨੇ ਯੰਗ ਹੋ ਕੇ ਵੀ ਤੁਸੀਂ ਬੱਚਿਆਂ ਬਾਰੇ ਸੋਚਦੇ ਹੋ ਤੁਸੀਂ ਆਪ ਵੀ ਹਾਲੇ you're fairly young so ਮੈਨੂੰ ਬੱਚੇ ਲੱਗਦੇ ਪਰ you're helping the youth that's a big thing to take on at such a young age. ਇਹ ਕਿੱਦਾਂ ਸ਼ੁਰੂ ਹੋਇਆ ਸੀ Safe Spot Foundation? ਸ਼ੁਰੂ ਇੱਦਾਂ ਹੋਇਆ ਸੀ ਕਿ I actually work with the Surrey School District. ਤੇ I was very young. I was 20 years old when I got hired with the school district. ਤੇ 20 ਸਾਲਾਂ ਦੇ ਵਿੱਚ ਉਦੋਂ ਆ ਕੇ ਮੈਨੂੰ ਲੱਗਿਆ ਕਿ ਇੱਥੇ ਬਹੁਤ ਸਾਰੀ ਇੱਦਾਂ ਚੀਜ਼ਾਂ ਸੀਗੀਆਂ ਜੇ ਬਾਹਰ ਦੇ ਲੋਕਾਂ ਨੂੰ ਨਹੀਂ ਪਤਾ ਹੁੰਦੀ. ਜੇ ਜਦੋਂ ਤੁਸੀਂ ਕੰਮ ਕਰਨ ਲੱਗ ਜਾਂਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਹੈ ਕਿ ਇਨਰ ਕੇ what are the real struggles? ਕਿ ਬੱਚੇ ਕੀ ਸਟਰਗਲ ਕਰਦੇ ਆ. Now more into it ਸਾਡੇ ਜਿਹੜਾ refugees family ਹੁੰਦੀਆਂ ਨੇ ਜਿਹੜੀ ਆਉਂਦੀਆਂ ਨੇ ਹੁਣ ਸਾਡੇ ਪ੍ਰੋਗਰਾਮ ਸਰੀ 'ਚ different schools 'ਚ ਰਨ ਕਰਦੇ ਨੇ ਸਾਡੇ ਪ੍ਰੋਗਰਾਮਸ ਦੇ ਵਿੱਚ ਜਦੋਂ ਕਲੋਵਰਡੇਲ 'ਚ ਰਨ ਕਰਦਾ it's a very different program than the program that runs in Newton. ਕਰਕੇ ਜਿਹੜੀ needs areas ਦੇ ਵਿੱਚ different demographics we customize the plans per school per the neighborhood ਕਿ ਜਿੱਦਾਂ ਤੁਸੀਂ ਸੋ ਅਹਿਮਦ ਕਈ ਵਾਰੀ ਲੋਕ ਕੋਈ ਫਾਊਂਡੇਸ਼ਨ ਖੋਲ ਕੇ it's one size fits all ਪਰ ਤੁਸੀਂ ਆਪਣੀ ਰਿਸਰਚ ਕਰਕੇ ਉਸ ਏਰੀਆ ਦੇ ਨਾਲ ਤੁਸੀਂ ਫਿਰ ਆਪਣਾ ਪਲਾਨ ਬਣਾਓ ਐਗਜ਼ੈਕਟਲੀ ਦੈਟ ਇਸ ਏਰੀਆ ਦੇ ਨਾਲ ਵੀ ਤੇ ਬੱਚਿਆਂ ਦੇ ਨਾਲ ਵੀ ਡਿਪੈਂਡ ਕਰਦਾ ਹੈ ਕਿ ਪ੍ਰੋਗਰਾਮ ਦੇ ਵਿੱਚ ਕਿੱਦਾਂ ਦੇ ਬੱਚੇ ਨੇ ਉਹਨਾਂ ਦੇ ਹਿਸਾਬ ਨਾਲ ਆਪਾਂ ਕਸਟਮਾਈਜ਼ ਕਰਦੇ ਹਾਂ ਪ੍ਰੋਗਰਾਮ ਜੋ ਜਿੱਦਾਂ ਦੇ ਉਹ ਇੰਜੋਏ ਵੀ ਕਰਨ ਤੇ ਉਹਨਾਂ ਦੇ ਵਿੱਚ ਉਹਨਾਂ ਨੂੰ empowerment ਤੇ mentorship ਵੀ ਪ੍ਰੋਵਾਈਡ ਕੀਤੀ ਜਾਵੇ after school. One of the things I think I want to mention here is that ਲੋਕਾਂ ਨੂੰ empowerment ਤੇ mentorship ਦੇ ਵਿੱਚ difference ਨਹੀਂ ਪਤਾ ਹੁੰਦਾ. ਤੁਸੀਂ ਕਿਸੇ ਬੱਚੇ ਨੂੰ ਮੈਂਟਰ ਨਹੀਂ ਕਰ ਸਕਦੇ ਜਦ ਤੱਕ ਉਹ ਆਪਣੇ ਆਪ ਦੇ ਅੰਦਰ ਹੀ ਕੌਨਫੀਡੈਂਸ ਨਹੀਂ ਆ ਪਹਿਲਾਂ ਤੁਹਾਨੂੰ ਬੱਚਿਆਂ ਨਾਲ ਵਨ ਔਨ ਵਨ ਕਰਕੇ ਉਹਨਾਂ ਨੂੰ ਆਪਣੇ ਆਪ ਦੇ ਵਿੱਚ ਕੌਨਫੀਡੈਂਸ ਫੀਲ ਕਰਾਉਣਾ ਪੈਂਦਾ ਹੈ ਕਿ ਕੋਈ ਗੱਲ ਨਹੀਂ ਤੁਸੀਂ ਕਰ ਸਕਦੇ ਹੋ ਪਰ ਇਟ ਇਜ਼ ਜਸਟ ਅ ਮੈਟਰ ਆਫ ਟਰਾਈਂਗ ਸਮਥਿੰਗ if you fail the best thing in the world is to fail at something because you don't know what success is like after you failed ਬੰਦਾ ਕੋਈ ਡਿੱਗਦਾ ਹੈ ਤਾਂ ਉੱਠਦਾ ਹੈ ਜੇ ਤੁਸੀਂ ਸਾਰੀ ਜ਼ਿੰਦਗੀ ਖੜੇ ਰਹੋਗੇ ਉੱਠੇ ਰਹੋਗੇ ਤੁਹਾਨੂੰ ਡਿੱਗਣ ਦੀ ਫੀਲਿੰਗ ਹੀ ਨਹੀਂ ਪਤਾ ਸੋ ਇਹ ਆਪਾਂ ਬੱਚਿਆਂ ਨਾਲ ਸ਼ੇਅਰ ਕਰਦੇ ਹਾਂ ਉਸ ਤੋਂ ਬਾਅਦ ਆਉਂਦੀ ਹੈ ਮੈਂਟਰਸ਼ਿਪ ਵਿੱਚ ਆਪਾਂ ਪ੍ਰੋਵਾਈਡ ਕਰਦੇ ਹਾਂ ਕਿ ਤੁਸੀਂ ਪਹਿਲਾਂ ਕੌਨਫੀਡੈਂਸ ਹੋਵੋ ਤੁਸੀਂ ਪਹਿਲਾਂ ਆਪਣਾ ਕਰੋ ਤੁਸੀਂ ਦੇਖੋ ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਇਹ ਤੁਹਾਡਾ ਪਾਥ ਹੈ ਮੈਂਟਰਸ਼ਿਪ ਦਾ. ਅਹਿਮਦ ਜਿਹੜੇ ਸਾਡੇ ਵਿਊਅਰਸ ਦੇਖ ਰਹੇ ਸਾਡੇ ਦਰਸ਼ਕ ਦੇਖ ਰਹੇ ਮੈਂਟਰਸ਼ਿਪ ਜਿਹੜਾ ਲਫ਼ਜ਼ ਆ what does that mean ਉਹਦਾ ਮਤਲਬ ਕੀ ਆ? ਹਰ ਬੰਦੇ ਨੂੰ ਮੈਂਟਰਸ਼ਿਪ ਡਿਫਰੈਂਟ ਹੁੰਦਾ. ਤੁਸੀਂ ਹੁਣ ਇਸ ਰੂਮ 'ਚ ਦੇਖੋ ਤੁਸੀਂ ਆਪਣੇ 2 ਮਿੰਟ ਲਈ ਤੁਸੀਂ ਅੱਖਾਂ ਬੰਦ ਕਰੋ ਤੇ ਤੁਸੀਂ ਦੇਖੋ ਕਿ ਸੋਚੋ ਕਿਸੇ ਵੀ ਚੀਜ਼ ਬਾਰੇ that's black. Anything you look around the room and you look for anything black ਤੁਸੀਂ ਅੱਖਾਂ ਬੰਦ ਕਰੋ ਆਪਣੀ now tell me something that's white. You can't because you were looking for something that's black the whole time. That's exactly the difference between positivity and negativity. ਲੋਕੀ ਜੋ ਸਾਰਾ ਟਾਈਮ ਜੋ 네ਗੇਟਿਵ ਅਟਰੈਕਸ਼ਨ ਮੰਗਦੇ ਆ ਬੱਚੇ ਜੋ 네ਗੇਟਿਵਿਟੀ ਦੇਖਦੇ ਆ ਉਹਨਾਂ ਨੂੰ ਮਿਲਦੀ 네ਗੇਟਿਵਿਟੀ ਹੈ. What a great example. ਜਿਹਨੇ 네ਗੇਟਿਵ ਲੱਭਣਾ ਉਹਨੂੰ 네ਗੇਟਿਵ ਲੱਭ ਜਾਣਾ. ਹਾਂਜੀ ਤੇ ਜਿਹਨੇ ਪੋਜ਼ਿਟਿਵ ਲੱਭਣਾ ਉਹਨੂੰ ਪੋਜ਼ਿਟਿਵ ਲੱਭਣਾ. ਇਸ ਦੁਨੀਆ 'ਚ ਕਿਸੇ ਚੀਜ਼ ਦੀ ਥੋੜ ਨਹੀਂ ਹੈਗੀ ਤੁਸੀਂ ਜੋ ਲੱਭਦੇ ਹੋ ਨਾ ਤੁਹਾਨੂੰ ਮਿਲ ਜਾਂਦਾ ਹੈ. It's a matter of mindset. It's a matter of focus. ਤੁਸੀਂ ਜਿਸ ਚੀਜ਼ 'ਤੇ ਫੋਕਸ ਕਰਨਾ ਚਾਹੁੰਦੇ ਹੋ ਰੱਬ ਨੇ ਇਨਸਾਨ ਨੂੰ ਅੱਲਾਹ ਤਾਲਾ ਨੇ ਇਨਸਾਨ ਨੂੰ ਇੰਨੀ ਉਹ ਦਿੱਤੀ ਹੈ ਕਿ ਤੁਸੀਂ ਜਿਸ ਚੀਜ਼ 'ਤੇ ਫੋਕਸ ਕਰਦੇ ਹੋ ਤੁਸੀਂ ਉਸ ਚੀਜ਼ 'ਚ ਸਕਸੀਡ ਕਰ ਸਕਦੇ ਹੋ. ਯੈਸ ਦੈਟਸ ਰਾਈਟ. ਅਹਿਮਦ ਮੈਂ ਤੁਹਾਡੀ ਲੈਂਗੁਏਜ ਸੁਣ ਕੇ ਮੈਂ ਬੜੀ ਇੰਪ੍ਰੈਸ ਹੋ ਰਹੀ ਹੈ ਕਰਕੇ ਤੁਹਾਡੀ ਪੰਜਾਬੀ ਜਿਹੜੀ ਆ it's perfect. I'm really impressed because you're so young and you are speaking so perfectly. That ਤੁਹਾਡਾ ਮੈਸੇਜ ਵੀ ਬਹੁਤ ਵਧੀਆ ਮੈਸੇਜ ਆ ਤੇ ਪੋਜ਼ਿਟਿਵ ਜਦੋਂ ਅਸੀਂ ਲੱਭਣਾ ਪੋਜ਼ਿਟਿਵਿਟੀ ਸਾਡੀ ਲਾਈਫ ਵਿੱਚ ਹੋ ਸਕਦੀ ਹੈ. ਕਈ ਬੱਚੇ ਇਦਾਂ ਵੀ ਜਿਹੜੇ 네ਗੇਟਿਵ ਦੇ ਵਿੱਚ ਹੁੰਦੇ ਆ ਤਾਂ ਤੁਸੀਂ ਉਹਨਾਂ ਨੂੰ ਪੋਜ਼ਿਟਿਵ ਵੱਲ ਖਿੱਚ ਕੇ ਉਹਨਾਂ ਦੀ ਮਾਈਂਡਸੈਟ ਚੇਂਜ ਕਰਦੇ ਆ. ਬਿਲਕੁਲ ਮੈਂ ਮੈਂ ਖੁਦ ਵਨ ਔਨ ਵਨ ਕਰਦਾ ਬੱਚਿਆਂ ਨਾਲ ਜਿਹਨੂੰ ਮੈਨੂੰ ਲੱਗਦਾ ਕਿ ਸਾਡਾ ਪ੍ਰੋਗਰਾਮ ਹੁੰਦਾ 15 to 20 ਬੱਚਿਆਂ ਦਾ ਇੱਕ 25 ਬੱਚਿਆਂ ਦਾ ਵੀ ਹੈਗਾ ਆ.
ਉਹਨਾਂ ਦੇ ਵਿੱਚ ਜਦੋਂ ਆਪਾਂ ਰਨ ਕਰਦੇ ਆ ਤੇ ਮੈਂ ਕਾਫੀ ਬੱਚੇ ਜਿਹਨੂੰ ਮੈਨੂੰ ਲੱਗਦਾ ਕਿ ਸਟਰਗਲ ਕਰ ਰਹੇ ਨੇ ਉਹਨਾਂ ਦੇ ਨਾਲ ਮੈਂ 1-on-1 ਵੀ ਕਰਦਾ ਆ ਬਹਿ ਕੇ ਕਿ ਓਕੇ ਵਾਟ ਇਜ਼ ਦ ਰੀਅਲ ਪ੍ਰੋਬਲਮ ਕਿ ਜਦੋਂ ਫॉर ਐਗਜ਼ਾਮਪਲ ਇੱਕ ਬੱਚਾ ਸਕੂਲ 'ਚ ਲੜਾਈ ਹੋ ਜਾਂਦੀ ਹੈ ਹਾਲ ਵਿੱਚ ਕਿਸੇ ਬੱਚੇ ਦੀ ਲੜਾਈ ਤਾਂ ਹੋ ਜਾਂਦੀ ਹੈ ਲੇਕਿਨ ਲੜਾਈ ਦਾ ਕਾਜ਼ ਕੋਈ ਹੋਰ ਹੁੰਦਾ ਹੈ ਕਾਰਨ ਕੀ ਹੈ ਕਾਰਨ ਕੁਝ ਹੋਰ ਹੁੰਦਾ ਹੈ ਉਹਦਾ ਕਾਰਨ ਲੜਾਈ ਦਾ ਕਦੇ ਹੁੰਦਾ ਕਿ ਉਹ ਘਰੇ ਉਹਨਾਂ ਦੀ ਲੜਾਈ ਹੋ ਰਹੀ ਹੁੰਦੀ ਹੈ ਤੇ ਉਹਨਾਂ ਦਾ ਦਿਮਾਗ ਹੀ ਇਦਾਂ ਦਾ ਹੁੰਦਾ ਹੈ ਕਿ ਉਹ ਕਹਿੰਦੇ ਆ ਕਿ ਯਾਰ ਘਰੇ ਤਾਂ 24 ਘੰਟੇ ਲੜਾਈ ਹੋ ਰਹੀ ਹੁੰਦੀ ਹੈ ਸਕੂਲੇ ਆ ਕੇ ਵੀ ਕੋਈ ਗੱਲ ਨਹੀਂ ਤੇ ਆਲਵੇਜ਼ ਅਪਸੈਟ ਸੋ ਤੁਹਾਨੂੰ ਪਤਾ ਮੈਂ ਹੁਣ ਸੋਚ ਰਹੀ ਜਦੋਂ ਤੁਸੀਂ ਗੱਲ ਕਰ ਰਹੇ ਆ ਕੋਈ ਬੱਚਾ ਲੜਦਾ ਟੀਚਰ ਨੇ ਕਹਿਣਾ ਵੀ ਲੜਦੇ ਇਹਨੂੰ ਅਲੱਗ-ਅਲੱਗ ਕਰ ਦਵੋ ਤਾਂ ਉਹ ਕਹਿਣੇ ਬੈਡ ਬੱਚੇ ਆ ਵਿਗੜੇ ਬੱਚੇ ਆ ਉਹਨਾਂ ਨੂੰ ਮਾੜੇ ਦੇਖਣਾ ਲਾਈਕ ਦੱਸਣਾ ਵੀ ਮਾੜੇ ਬੱਚੇ ਆ ਪਰ ਤੁਸੀਂ ਕਹਿੰਦੇ ਆ ਵੀ ਕਾਰਨ ਕੀ ਆ ਕਰਕੇ ਇਹਨਾਂ ਨੂੰ ਇਸ ਨੈਗੇਟਿਵਿਟੀ ਚੋਂ ਕੱਢਣਾ ਪਹਿਲਾ ਕਾਰਨ ਪਤਾ ਹੋਣਾ ਚਾਹੀਦਾ ਦੈਨ ਯੂ ਕੈਨ ਹੈਲਪ ਸੋ ਤੁਹਾਡਾ ਮਕਸਦ ਹੈਗਾ ਹੈਲਪ ਕਰਨਾ ਬਿਲਕੁਲ ਐਗਜ਼ੈਕਟਲੀ ਸਾਡਾ ਮਕਸਦ ਹੈ ਹੀ ਹੈਲਪ ਕਰਨਾ ਸਪੋਰਟ ਕਰਨਾ ਲੋਕਾਂ ਦੀ ਤੇ ਬੱਚਿਆਂ ਦੀ ਕਿਉਂਕਿ ਇਹ ਇੱਕ ਤਾਂ ਸਾਡੀ ਨੈਕਸਟ ਜਨਰੇਸ਼ਨ ਆ ਲੇਕਿਨ ਦੂਜਾ ਮੈਨੂੰ ਇਦਾਂ ਆ ਕਿ ਮੈਂ ਖੁਦ ਉਸ ਪੋਜੀਸ਼ਨ 'ਚ ਸੀਗਾ not many years ago ਤੇ ਮੈਂ ਆਪਣੀ ਲਾਈਫ ਬਿਲਡ ਕੀਤੀ ਉਸ ਤੋਂ ਤੇ ਆਈ ਥਿੰਕ ਯੂਰ ਏਜ ਵੀ ਹੁੰਦਾ ਐਕਸਪੀਰੀਅੰਸ ਲੈਣ ਲਈ ਲੇਕਿਨ ਐਕਸਪੋਜ਼ਰ ਵੀ ਹੁੰਦਾ ਐਕਸਪੀਰੀਅੰਸ ਦਾ ਕੇਸ ਤੇ ਆਈ ਥਿੰਕ ਉਹਦੇ ਵਿੱਚ ਮੈਂ ਕਾਫੀ ਲੋਕਾਂ ਨੂੰ ਦੇਖ ਕੇ ਕਹਿੰਦਾ ਕਿ ਜੇ ਮੈਂ ਜਿੰਨੀ ਸਪੋਰਟ ਪ੍ਰੋਵਾਈਡ ਕਰ ਸਕਦਾ ਮੈਂ ਕਰਾਂ ਮੈਨੂੰ ਹਰ ਬੱਚਿਆਂ ਦੀ ਮਾਂ ਦੇ ਵਿੱਚ ਆਪਣੀ ਮਾਂ ਦਿਖਦੀ ਹੈ ਤੇ ਉਹਨਾਂ ਦੇ ਵਿੱਚ ਇੰਨੀ ਲੋਕਾਂ ਲਾਈਕ ਪੀਪਲ ਪੇਰੈਂਟਸ ਕਮ ਅਪ ਟੂ ਮੀ ਤੇ ਮੈਨੂੰ ਇੱਕ ਫੈਮਿਲੀ ਇਨ ਅ ਨਟਸ਼ੈਲ ਇੱਕ ਬੱਚੇ ਨਾਲ ਮੈਂ ਕੰਮ ਕਰ ਰਿਹਾ ਸੀ 3-4 ਸਾਲ ਕੰਮ ਕੀਤਾ then he became grade 12 grade 12 ਇਦਾਂ ਦੀ ਗ੍ਰੇਡ ਹੁੰਦੀ ਹੈ ਜਿਹਦੇ ਵਿੱਚ ਤੁਹਾਡੀ ਆਊਟਗੋਇੰਗ ਪਾਰਟੀਜ਼ ਵਗੈਰਾ grade 12 ਇਵੈਂਟਸ ਗ੍ਰੈਡ ਇਵੈਂਟਸ ਵੀ ਬਹੁਤ ਹੁੰਦੇ ਆ ਲੇਕਿਨ ਤੁਹਾਡੇ ਗ੍ਰੇਡਸ ਵੀ ਬਹੁਤ ਮੈਟਰ ਕਰਦੇ ਆ ਕਿਉਂਕਿ ਤੁਸੀਂ ਯੂਨੀਵਰਸਿਟੀ ਜਾਣਾ ਹੁੰਦਾ ਤੇ ਉਹਦੇ ਵਿੱਚ ਤੁਸੀਂ ਦੋਨੋਂ ਬੈਲੈਂਸ ਕਰਕੇ ਚੀਜ਼ਾਂ ਚੱਲਣੀਆਂ ਹੁੰਦੀਆਂ ਨੇ ਤੇ ਮੈਂ ਉਹਨੂੰ ਬਿਠਾਇਆ ਇੱਕ ਦਿਨ ਤੇ ਮੈਂ ਉਹਨੂੰ ਕਿਹਾ this is halfway into the semester second semester was about to start ਮੈਂ ਕਿਹਾ ਯਾਰ ਤੇਰੇ ਪਹਿਲੇ ਸਮੈਸਟਰ ਦੇ ਗ੍ਰੇਡ ਚੰਗੇ ਨਹੀਂ ਹੈਗੇ ਲੇਕਿਨ you still have 5 more courses in the next semester ਉਹਦੇ ਵਿੱਚ ਆਪਣਾ ਕੰਮ ਕਰੋ properly ਤੂੰ ਕਰ ਸਕਦਾ ਹੈ you can pull through I connected him with a career counselor he applied to universities took him to classes he passed his things got all his credits on everything ਉਹ BCIT ਹੋ ਗਿਆ ਮੁੰਡਾ he went to BCIT ended up going to BCIT for trades on his grad ceremony his mom came to me and if you've ever been to a grade 12 grad ceremony there's like 400 people in there it's packed you can't really find your friends exactly it's really hard so she found me from far away and he was waving in a crowd of 300-400 people at the Bell Center and came waving to me and I met the mom and I met him and his brother the mom came up to me and she's like ਪੁੱਤ ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਰੱਬ ਤੈਨੂੰ ਬਹੁਤ ਦੇਵੇ she put her hand on my shoulder and she said ਰੱਬ ਤੈਨੂੰ ਬਹੁਤ ਦੇਵੇ ਤੂੰ ਬਹੁਤ ਕੀਤਾ ਇਹਦੇ ਲਈ ਤੇ ਕਿਸੇ ਹੋਰ ਨੇ ਤਾਂ ਨਹੀਂ ਕੀਤਾ ਤੇ that just brought tears to my eyes of course I feel like when I'm imagining it I feel emotional so that's something like that's priceless for me that's what we work for ਮੇਰੇ ਪਿੱਛੇ ਅੱਜ ਮੈਂ ਜਿੱਥੇ ਖੜਾ ਆ ਮੇਰੇ ਪਿੱਛੇ ਆਪਣੀ ਮਾਂ ਦੀ ਤੇ ਆਪਣੀ ਅੰਮੀ ਜਾਨ ਹੁਣ ਮੈਂ ਨਾਨੀ ਅੰਮੀ ਜੀ ਤਾਂ ਮੇਰੀ ਉਹਨਾਂ ਦੀ ਤਾਂ ਦੁਆਵਾਂ ਹੈ ਹੀ ਲੇਕਿਨ ਉਨ ਮਾਵਾਂ ਦੀ ਵੀ ਦੁਆਵਾਂ ਨਹੀਂ ਜਿਨ੍ਹਾਂ ਦੇ ਬੱਚਿਆਂ ਦੀ ਮੈਂ ਹੈਲਪ ਕੀਤੀ ਹੈ that's right ਸਾਰਿਆਂ ਦੀ ਦੁਆ ਹਾਂਜੀ ਅਹਿਮਦ ਜਦੋਂ ਤੁਸੀਂ ਇਹ ਸ਼ੁਰੂ ਕੀਤਾ ਸੀਗਾ ਕਮਿਊਨਿਟੀ ਨੇ ਕਿੱਦਾਂ ਰਿਸੀਵ ਕੀਤਾ ਸੀ ਕਮਿਊਨਿਟੀ ਨੇ ਬਹੁਤ ਹੈਲਪ ਕੀਤੀ ਮੇਰੀ ਲੋਕਲ ਬਿਜ਼ਨੈਸਿਸ ਨੇ ਜਦੋਂ ਆਪਾਂ ਸ਼ੁਰੂ ਕੀਤਾ ਤੇ ਸਾਡੀ ਬੇਸਿਕ ਪ੍ਰੋਗਰਾਮ ਇਦਾਂ ਸੀਗਾ ਕਿ ਮੈਂ ਸਾਡੀ ਸਕੂਲਸ ਨਾਲ ਪ੍ਰੋਗਰਾਮ ਰਨ ਕਰਦਾ ਹੁੰਦਾ ਸੀ ਤੇ ਉਹਨਾਂ ਕੋਲ ਬਿਕਾਜ਼ ਆਫ ਲੈਕ ਆਫ ਫੰਡਿੰਗ ਸਾਡਾ ਪ੍ਰੋਗਰਾਮ ਸ਼ਟ ਡਾਊਨ ਹੋ ਗਿਆ ਤੇ ਮੈਂ ਆਪਣੇ ਇੱਕ ਦੋ ਫਰੈਂਡ ਹੂ ਵਰਕ ਵਿਦ ਮੀ ਮੈਂ ਉਹਨਾਂ ਨੂੰ ਇਕੱਠੇ ਕੀਤਾ ਮੈਂ ਕਿਹਾ ਯਾਰ ਇਹ ਪ੍ਰੋਗਰਾਮ ਇਹਦੇ ਵਿੱਚ ਬੱਚੇ ਨੇ ਹੁਣ ਆਪਾਂ 2 ਸਾਲ ਤੋਂ ਪ੍ਰੋਗਰਾਮ ਰਨ ਕਰ ਰਹੇ ਹਾਂ ਤੇ ਰਨਸ ਬੱਚੇ ਹੈਗੇ ਆ ਸਭ ਕੁਝ ਆਪਾਂ ਕਿੱਦਾਂ ਕਰੀਏ ਤੇ ਫਿਰ ਆਪਾਂ ਲੋਕਲ ਬਿਜ਼ਨੈਸਿਸ ਮੇਰੇ ਫਰੈਂਡਸ ਨੇ ਇੱਕ ਦੋ ਲੋਕਲ ਬਿਜ਼ਨੈਸਿਸ ਓਨ ਕਰਦੇ ਨੇ ਉਹਨਾਂ ਨੂੰ ਰੀਚ ਆਊਟ ਕੀਤਾ ਉਹਨਾਂ ਨੇ ਸਾਨੂੰ ਸਨੈਕਸ ਲਈ ਪੈਸੇ ਦਿੱਤੇ ਸੋ ਵੀ started with $50 a week just for snacks for the kids for Gatorade and protein bars so we started with that because ਆਪਾਂ ਅੱਜ ਤੱਕ volunteer ਕਰਦੇ ਹਾਂ ਸਾਰੇ volunteer ਕਰਦੇ ਹਾਂ no one's paid in our foundation ਹਾਂਜੀ ਮੈਂ ਤੁਹਾਡੀ ਟੀਮ ਨੂੰ ਮਿਲੀ ਆ they're very nice people and volunteers I'm surprised because they're so happy and giving but it's a great team I'm blessed to have a wonderful team around me wonderful people that don't care about anything but support all to give all support ਸਾਡੀ ਫਾਊਂਡੇਸ਼ਨ ਦੇ 2 ਸਟਰੀਮਸ ਨੇ ਇੱਕ ਸਟਰੀਮ ਹੈ ਜਿਹਦੇ ਵਿੱਚ ਆਪਾਂ ਆਫਟਰ ਸਕੂਲ ਐਮਪਾਵਰਮੈਂਟ ਐਂਡ ਮੈਂਟਰਸ਼ਿਪ ਪ੍ਰੋਗਰਾਮਸ ਰਨ ਕਰਦੇ ਹਾਂ ਦੂਜੀ ਸਟਰੀਮ ਸਾਡੀ ਹੈ ਕਮਿਊਨਿਟੀ ਇਵੈਂਟਸ ਜੇ ਤੁਸੀਂ ਆਈ ਸੀ ਉਹ ਬਾਸਕਟਬਾਲ ਪ੍ਰੋਗਰਾਮ 'ਚ ਸੀਗਾ ਸਾਡਾ ਬਾਸਕਟਬਾਲ ਪ੍ਰੋਗਰਾਮ ਦੇ ਵਿੱਚ ਆਪਾਂ ਪੂਰਾ ਪ੍ਰੋਗਰਾਮ ਕੀਤਾ we had about 65 youth in there that made different teams played each other and we had free slushes Gatorades protein bars everything for them all there we did a similar mental health run afterwards ਤੇ ਹੁਣ ਆਪਾਂ ਕਰਨ ਚੱਲੇ ਆ ਉਹਦੇ ਵਿੱਚ ਹੀ homeless drive in December so your Safe Spot Foundation is going to be doing a homeless drive Tell me the details. So our homeless drive is we partnered up with a homeless shelter in Wally. It's called Sam's Place. ਆਪਾਂ ਉਹਨਾਂ ਨਾਲ December 13th
ਉਸ ਦਿਨ ਆਪਾਂ ਕਰਾਂਗੇ homeless drive ਉਸ ਤੋਂ ਪਹਿਲਾਂ we're trying to package away about 100 packages. We're calling them life packages because they have necessities of life. So life packages for the homeless. Yeah. ਉਹਦੇ ਵਿੱਚ ਕੀ ਮਿਲੂਗਾ? So ਇੱਕ package ਦੇ ਵਿੱਚ ਹੋਊਗਾ blanket, ਉਹਦੇ ਵਿੱਚ toothpaste, toothbrush, toques, gloves, socks, combs, all those type of necessities. I think razor, safety ਜਿਹੜੀ ਹੁੰਦੀ ਹੈ. ਜਿਹੜੀਆਂ ਚੀਜ਼ਾਂ ਅਹਿਮਦ ਅਸੀਂ we're comfortable in our life. Some people take them for granted. ਕਿਸੇ ਕੋਲ fresh toothbrush, toothpaste, ਕਿਸੇ ਕੋਲ ਕੰਬਲ ਹੋਵੇ, ਇਹ ਚੀਜ਼ਾਂ necessary ਹੈ ਤਾਂ ਤੁਸੀਂ ਉਹਨਾਂ ਲਈ packages ਬਣਾ ਰਹੇ ਆ. That's a wonderful. ਬਿਲਕੁਲ ਤੇ ਮੇਰਾ ਗੋਲ ਆ ਕਿ ਆਪਾਂ 100 ਤੋਂ ਉੱਤੇ 100 ਤੱਕ ਸਾਡਾ ਗੋਲ ਆ, but I think we're going to exceed that this year inshallah. Hopefully that's the goal. 100 ਤੋਂ ਉੱਤੇ ਆਪਾਂ ਉਹਨਾਂ ਨੂੰ ਦੇਵਾਂਗੇ ਤੇ ਮੈਂ ਬੱਚੇ ਜਿਹੜੇ ਸਾਰੇ ਪ੍ਰੋਗਰਾਮ ਦੇ ਆ ਉਹਨਾਂ ਨੂੰ ਚਾਹੁੰਦਾ ਕਿ ਉਹ ਵੋਲੰਟੀਅਰ ਕਰਨ, build these packages and ਉਸ ਦਿਨ ਖੜ ਕੇ ਆਪਣੇ ਹੱਥ ਨਾਲ ਦੇਣ, because I want this to instill in them and from a very young age of giving back to the community, because you can't take your whole life. You also have to give back. And it's a priceless thing, because the feeling you feel when you give somebody something, then you give these type of people that can't afford to do these luxuries, where this is a luxury for them, but it's a necessity. Because most of the kids ਜਦੋਂ ਉਹਨੂੰ ਕੋਈ holiday time ਤੇ ਕੁਝ celebration presents ਮਿਲਦੇ ਆ, ਉਹ ਸੋਚਦੇ ਮੈਨੂੰ ਆਹ video game ਮਿਲੇ, ਮੈਨੂੰ ਆਹ ਕੱਪੜੇ ਮਿਲਣ, ਆਹ ਨਵੇਂ shoes ਮਿਲਣ, latest kicks. ਬਿਲਕੁਲ most of the time ਆਪਾਂ ਸੋਚਦੇ ਆ ਕਿ ਇਹ ਚੀਜ਼ਾਂ ਤਾਂ ਹੈ ਹੀ, ਲੇਕਿਨ I think it's good that kids need to realize ਕਿ ਕਈ ਲੋਕਾਂ ਕੋਲ ਇਹ ਵੀ ਨਹੀਂ ਹੈਗਾ. That's right. So that's the basic need of life that needs to be met first. ਉਸ ਤੋਂ ਬਾਅਦ ਆਪਾਂ like for example ਸਾਡੇ ਪ੍ਰੋਗਰਾਮ ਦੇ ਵਿੱਚ refugee ਬੱਚੇ ਵੀ ਨੇ. ਤੇ refugee ਬੱਚਿਆਂ ਨਾਲ a different type of ਬੱਚੇ ਹੁੰਦੇ ਨੇ, because ਉਹਨਾਂ they are very guarded, they come from war. Syria ਜਿਹੜੇ ਉਹ ਡਰਦੇ ਵੀ ਆ, ਲੇਕਿਨ they are very guarded, ਉਹ ਗੱਲ ਹੀ ਨਹੀਂ ਕਰਦੇ. You have to get to know them at a deeper understanding, at a different level. Trust ਕਰਨਾ ਪੈਂਦਾ ਉਹਨਾਂ ਨੂੰ, ਤੇ ਜਦੋਂ ਤੁਹਾਨੂੰ trust ਕਰਦੇ ਆ ਉਹ ਫਿਰ ਕਦੇ ਨਹੀਂ ਜਾਂਦਾ. That's a next level of trust, that they trust you, they believe in you, and that's it. So I'm at that level with a lot of kids from our programs from Newton. And ਉਹਦੇ ਵਿੱਚ ਉਹ ਜਿਹੜੇ ਬੱਚੇ ਨੇ ਉਹਨਾਂ ਦੀ necessity ਇਹੀ ਹੈ. For example, ਹੁਣ 1-2 ਮਹੀਨੇ ਪਹਿਲਾਂ ਦੀ ਗੱਲ ਹੈ, ਬੱਚਿਆਂ ਦੀ ਲੜਾਈ ਹੋ ਗਈ ਤੇ ਮੈਂ ਤੇ ਦੂਜੇ ਟੀਮ ਮੈਂਬਰਸ, ਲੜਾਈ ਹੋ ਜਾਂਦੀ ਹੈ, ਕੋਈ ਗੱਲ ਨਹੀਂ, ਸਭ ਦੀ ਹੋ ਜਾਂਦੀ, ਤੇ ਆਪਾਂ ਉਹਨਾਂ ਨੂੰ ਪਲਾਕ ਕੀਤਾ, ਇੱਥੇ ਤੋਂ ਗੱਲ ਕੀਤੀ ਉਹਨਾਂ ਦੇ ਨਾਲ, ਤੇ ਬਾਅਦ ਚ ਫਿਰ ਜਦੋਂ ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਯਾਰ if you are over 18 in Canada, this is an assault charge. ਜਿੱਦਾਂ ਤੁਸੀਂ ਲੜ ਰਹੇ ਹੋ, ਤੁਸੀਂ ਉਹਨੂੰ ਜਾ ਕੇ ਤੁਸੀਂ exactly you get charged. ਉਹ ਕਹਿੰਦਾ ਕਿ ਅੱਛਾ ਤੇ what are they going to do, throw me in jail, ਮੈਨੂੰ ਜੇਲ੍ਹ ਚ ਪਾ ਦੇਣਗੇ? ਮੈਂ ਕਿਹਾ possibly. ਮੈਂ ਕਿਹਾ depends. ਮੈਂ ਕਿਹਾ that's how it works. He's like, well, jail they have shelter, they have water and they have food, right? I'm good. Because that's their requirement. That conversation couldn't leave me for days. ਮੈਂ 1-2 ਦਿਨ 3 ਦਿਨ ਬਾਅਦ ਤੱਕ ਮੇਰਾ conversation ਮੇਰੇ ਦਿਮਾਗ 'ਚ ਰਹੀ, because that's their thinking. They come to Canada seeking refuge. That's one. Second, that's their requirement. कि खाना मिलूगा, पानी मिलूगा, साथ ही छत हैगी है ना, I'm good. मैं जिथे मर्जी पा दो. So only jail. Exactly. Saves them. Right. Oh my goodness, that's so sad. Exactly. Yeah. ਜਦੋਂ ਅਸੀਂ basketball ਤੇ ਆਏ ਸੀਗੇ, ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਤਾਂ ਜਿਹੜੇ ਉੱਥੇ youth ਸੀਗੇ, ਉਹਨਾਂ ਨਾਲ ਵੀ ਅਸੀਂ ਇੰਟਰਵਿਊ ਕੀਤੀ ਸੀ. ਤਾਂ ਹਰੇਕ ਨਿਆਣਾ ਇਦਾਂ ਕਹਿੰਦਾ ਸੀ ਵੀ ਤੁਹਾਡੇ ਵੱਲੋਂ ਜਿਹੜੀ ਉਹਨਾਂ ਨੂੰ ਮੈਂਟਰਸ਼ਿਪ ਮਿਲੀ ਆ, ਉਹ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਸੀ ਵੀ ਸਾਡੀ ਫੈਮਿਲੀ ਮੈਂਬਰ ਆ. ਸੇਫ ਸਪਾਟ ਫਾਊਂਡੇਸ਼ਨ. ਸੋ ਜਿਹੜਾ ਕੰਮ ਤੁਸੀਂ ਕਰਦੇ, ਇਟਸ ਇੰਪੈਕਟਿੰਗ ਅ ਲੋਟ ਆਫ ਕਿਡਸ, ਰੈਫਿਊਜੀਜ਼, ਅਦਰ ਕਿਡਸ, ਐਨੀਬਡੀ. ਕਈ ਵਾਰੀ ਅਸੀਂ ਇੱਦਾਂ ਸੋਚੀਦਾ ਵੀ ਜਿਹੜੇ ਨਿਆਣੇ ਕੋਲ ਸਾਰਾ ਕੁਛ ਹੈ, ਨਵੇਂ ਕੱਪੜੇ ਆ, ਲੇਟੈਸਟ ਵੀਡੀਓ ਗੇਮਸ, ਨਾਈਸ ਕਾਰ ਮੇਬੀ, ਅਸੀਂ ਸੋਚਦੇ ਵੀ ਉਹ ਬੱਚੇ ਕੋਲ ਸਾਰਾ ਕੁਛ ਹੈ, ਪਰ ਕਈ ਵਾਰੀ ਉਹ ਬੱਚੇ ਵੀ ਦੁਖੀ ਹੁੰਦੇ ਆ. ਹੁਣ ਤੁਸੀਂ ਮੈਂਟਲ ਹੈਲਥ ਦੀ ਗੱਲ ਕੀਤੀ ਸੀਗੀ, ਉਹਦੇ ਬਾਰੇ ਦੱਸੋ. ਹਾਊ ਹੈਜ਼ ਦਿਸ ਪ੍ਰੋਗਰਾਮ ਹੈਲਪਡ ਕਿਡਸ ਵਿਦ ਮੈਂਟਲ ਹੈਲਥ? We provide wraparound support for mental health. A lot of kids that are struggling with anxiety and depression are in our programs. Anxiety meaning, I think aggression is also a part of anxiety, where people, when they feel anxious, they explode. Because they can't articulate. Exactly. They can't. That's their way of. That's a coping mechanism. That's their way of coping with their feelings. So that's why when the little fight happens, or little argument happens between kids, we pull them aside. Me and other team members, we pull them aside and have a one-on-one with them to understand where that aggression or where that short-temperedness is coming from. For some of the kids, it's anxiety. For others, it's depression. One of the kids that basically, ਤੁਹਾਨੂੰ example ਦੇਵਾਂ, ਉਹ ਸਾਡੇ ਪ੍ਰੋਗਰਾਮ 'ਚ ਆਉਣਾ ਬੰਦ ਹੋ ਗਿਆ 3-4 ਦਿਨ.
फिर आपा ਉਹਦੇ ਨਾਲ मैं फिर 3-4 दिन बाद आया मैं ਉਹਨੂੰ ਸਕੂਲ ਮਿਲਿਆ ਪ੍ਰੋਗਰਾਮ 'ਚ I came a little early before school ends ਤੇ ਮੈਂ ਉਹਨੂੰ ਮਿਲਿਆ ਤੇ ਮੈਂ ਨਾਲ ਗੱਲ ਕੀਤੀ ਮੈਂ ਕਿਹਾ ਤੂੰ ਆਇਆ ਨਹੀਂ ਮੈਂ ਕਿਹਾ it's been a month 4 weeks ਹੋ ਗਏ ਤੈਨੂੰ ਦੇਖਿਆ ਨਹੀਂ how are you doing how are things and everything ਤੇ ਉਹ ਬੜਾ ਬੋਲਿਆ ਨਹੀਂ but he's a very talkative kid ਤੇ I automatically knew something was going on so I connected with ਉਹਦੇ ਕਾਉਂਸਲਰ ਨਾਲ ਮੈਂ ਗੱਲ ਕੀਤੀ ਸਕੂਲ ਕਾਉਂਸਲਰ ਨਾਲ ਗੱਲ ਕੀਤੀ ਤੇ ਮੈਂ ਕਿਹਾ ਯਾਰ ਉਹਦਾ ਕੋਈ ਮਸਲਾ ਚੱਲ ਰਿਹਾ ਤੁਸੀਂ ਗੱਲ ਕਰੋ ਤੇ ਕਾਉਂਸਲਰ ਨੇ ਉਹਦੇ ਨਾਲ ਗੱਲ ਕੀਤੀ ਉਹ ਉੱਥੇ ਵੀ ਜਾ ਕੇ ਬੜਾ ਬੋਲਿਆ ਨਹੀਂ ਉਹਨੇ ਕਿਹਾ ਕੁਝ ਨਹੀਂ ਹੋਇਆ ਫਿਰ ਉਹਦੇ ਫਰੈਂਡਸ ਨਾਲ ਮੈਂ ਗੱਲ ਕੀਤੀ ਉਹਨੇ ਮੈਨੂੰ ਦੱਸਿਆ ਕਿ ਉਹਦੇ ਘਰ ਦੇ ਵਿੱਚ one of his cousins passed away that he was very close to but nobody knew because he didn't tell anybody he didn't talk about it so ਮੈਂ ਉਹਦੇ ਕੋਲ ਜਦੋਂ ਗਿਆ ਤੇ ਮੈਂ ਸ਼ੁਰੂ ਕਨਵਰਸੇਸ਼ਨ ਇਦਾਂ ਸ਼ੁਰੂ ਨਹੀਂ ਕੀਤੀ ਕਿ ਤੇਰੇ ਕਜ਼ਨ ਪਾਸ ਹੋਏ whatever that ਮੈਂ ਉਹਦੇ ਨਾਲ ਇਦਾਂ ਗੱਲ ਕੀਤੀ ਕਿ ਯਾਰ we were good what happened what changed in exactly ਆਪੇ ਖੁੱਲੇ ਤਾਂ ਕਿ ਮੈਨੂੰ ਟਰਸਟ ਕਰੇ ਤੇ ਉਹ ਹੋਇਆ ਉਹਨੇ ਮੈਨੂੰ ਖੁਦ ਦੱਸਿਆ and he started crying then I hugged the kid I was like bro this happens this is the cycle of life you know and he was I think in depression for about a month I pulled him back in our program he came got connected with his peers and us and everybody else and that's when you know the kids are ready for I think har bachche da apna different coping mechanism hunda hai and ਉਹਨਾਂ ਨੂੰ ਆਪਣੇ ਚੀਜ਼ ਨਾਲ ਕੋਪ ਕਰਨਾ ਚਾਹੀਦਾ ਹੈ ਕੁਝ ਬੱਚਿਆਂ ਦਾ ਹੁੰਦਾ ਕਿ they need their time he is one of those kids Ahmed ਕਈ ਵਾਰੀ ਜਦੋਂ ਬੱਚੇ ਗੱਲ ਕਰਨਾ ਚਾਹੁੰਦੇ ਆ ਆਪਣੀ ਫੈਮਿਲੀ ਦੇ ਨਾਲ ਕਈ ਵਾਰੀ ਨਹੀਂ ਹੁੰਦੀ ਗੱਲ ਯੂ نو ਅਸੀਂ ਆਪਣੇ ਮਮਸ ਨੂੰ ਆਪਣੇ ਫਾਦਰਸ ਨੂੰ ਆਪਣੇ ਯੂ نو ਭੈਣ ਭਰਾਵਾਂ ਨੂੰ ਅਸੀਂ ਬਹੁਤ ਪਿਆਰ ਕਰਦੇ ਆ ਪਰ ਕਈ ਵਾਰੀ ਇਦਾਂ ਹੁੰਦਾ ਵੀ ਅਸੀਂ ਉਹਨਾਂ ਤੇ ਬੋਝ ਨਹੀਂ ਬਣਨਾ ਚਾਹੁੰਦੇ ਜਾਂ ਅਸੀਂ ਕੰਫਰਟੇਬਲ ਨਹੀਂ ਕਈ ਵਾਰੀ ਉਹਦਾ ਦਾ ਵੀ ਮਸਲਾ ਹੁੰਦਾ ਵੀ ਅਸੀਂ ਨਹੀਂ ਦੱਸ ਸਕਦੇ ਵੀ ਕੀ ਹੋ ਰਿਹਾ ਸਾਡੀ ਲਾਈਫ ਵਿੱਚ ਸੋ ਉੱਥੇ ਤੁਸੀਂ ਆ ਕਰਕੇ ਜਿੱਥੇ ਬੱਚਾ ਨਹੀਂ ਗੱਲ ਕਰ ਸਕਦਾ ਫੈਮਿਲੀ ਨਾਲ ਸੇਫ ਸਪਾਟ ਫਾਊਂਡੇਸ਼ਨ ਨਾਮ ਵੀ ਕਿੰਨਾ ਵਧੀਆ ਹੈ ਸੇਫ ਸਪਾਟ So it's really good that you're there for the kids that feel that they can't talk to their families and you're helping them to be on the right path. Let's talk about drugs. Communities of which, not just South Asian community, harek community of which, any community throughout BC, throughout Canada, anywhere. Even actually in India, Pakistan, there's problems with drugs. Substance use, definitely. Everywhere. So ithe ਤੁਹਾਡੀ ਜਿਹੜੀ ਸੰਸਥਾ ਹੈ ਤੁਸੀਂ ਕਿੱਦਾਂ ਉਹਦੇ ਬਾਰੇ ਤੁਸੀਂ ਕਿੱਦਾਂ help ਕਰਦੇ youth ਆਪਾਂ we bring in speakers that come and speak to kids about substance use. The main thing we see vaping ਬਹੁਤ common ਇੱਕ ਅੱਜ ਕੱਲ੍ਹ ਹਾਈ ਸਕੂਲ 'ਚ ਬੱਚਿਆਂ ਦੇ ਵਿੱਚ ਚੀਜ਼ ਹੈ ਜਿਹੜੀ ਪਾਸ ਅਰਾਊਂਡ ਵੀ ਹੁੰਦੀ ਆ ਤੇ ਡੀਲਰਸ ਵੀ ਹੁੰਦੇ ਆ ਜਿਹੜੇ ਡੀਲ ਵੀ ਕਰਦੇ ਸਨ ਤਾਂ ਉਹਨਾਂ ਦੇ ਵਿੱਚ ਆਪਾਂ ਇੰਨਾ ਡੀਲ ਕਰਦੇ ਹਾਂ ਕਿ ਆਪਾਂ ਇਹਨਾਂ ਨੂੰ ਇੱਕ ਤਾਂ ਸਿਖਾਉਂਦੇ ਆ ਉਹਨਾਂ ਨੂੰ ਕਿ ਉਹਦੀ ਮਾੜੀ ਬਲ ਕੀ ਆ ਇਹ ਜਨਰੇਸ਼ਨ ਇਦਾਂ ਦੀ ਹੈ ਕਿ ਤੁਸੀਂ ਉਹਨਾਂ ਨੂੰ ਕੁਝ ਕਰਨ ਲਈ ਫੋਰਸ ਨਹੀਂ ਕਰ ਸਕਦੇ ਤੁਸੀਂ ਕਨਵਿੰਸ ਕਰ ਸਕਦੇ ਹੋ ਲੇਕਿਨ ਫੋਰਸ ਨਹੀਂ ਕਰ ਸਕਦੇ ਤੇ ਆਪਾਂ ਉਹਦੇ ਵਿੱਚ ਜਦੋਂ ਮੈਂ ਵੀ 1-on-1 ਕਰਦਾ ਬੱਚਿਆਂ ਨਾਲ ਤੇ ਆਪਾਂ ਨੂੰ ਕਹਿੰਦੇ ਆ ਕਿ ਤੁਸੀਂ ਫॉर ਐਗਜ਼ਾਮਪਲ ਹੁਣ ਵੇਪ ਕਰਦੇ ਹੋ ਉਹਦੇ ਗੁੱਡ ਥਿੰਗਸ ਇਹ ਨੇ ਤੇ ਬੈਡ ਥਿੰਗਸ ਇਹ ਨੇ ਯੂ ਪ੍ਰੋਜ਼ ਐਂਡ ਕੌਨਸ ਐਗਜ਼ੈਕਟਲੀ ਸੋ ਯੂ ਪਿਕ ਦ ਪਾਥ ਦੈਟ ਯੂ ਵਾਂਟ ਟੂ ਗੋ ਟੂ ਜੇ ਤੁਸੀਂ ਇਹ ਕਰੋਗੇ ਉਹਦਾ ਐਂਡ ਰਿਜ਼ਲਟ ਇਹ ਆ ਤੁਸੀਂ ਇਹ ਕਰੋਗੇ ਤੇ ਉਹਦਾ ਐਂਡ ਰਿਜ਼ਲਟ ਇਹ ਆ ਦੈਟਸ ਰਾਈਟ ਇਹ ਗੱਲ ਇਹ ਆ ਕਿ ਜਦੋਂ ਆਈ ਥਿੰਕ parents or families are sometimes it's hard to connect because ਉਹਨਾਂ ਦੇ certain requirements ਤੇ standards ਹੁੰਦੇ ਨੇ ਮੇਰਾ ਬੱਚਾ ਕਿੱਦਾਂ ਵੇਪ ਕਰ ਸਕਦਾ ਹੈ it's a very basic thing ਨਹੀਂ ਇਹ ਤਾਂ ਮੇਰਾ ਬੱਚਾ ਕਿੱਦਾਂ ਕਰ ਸਕਦਾ ਹੈ denial ਲੇਕਿਨ ਪਿੱਠ ਪਿੱਛੇ ਉਹੀ ਬੱਚਾ ਕਰਦਾ ਹੈ ਕਿਉਂਕਿ ਤੁਸੀਂ ਉਹਨੂੰ ਉਹ ਗੱਲ ਨਹੀਂ ਕਰਦੇ that's right it's not a taboo topic you just have to talk about it exactly ਸਾਡੇ culture ਵਿੱਚ communication ਦੀ actual communication error ਹੁੰਦੀ ਹੈ a little bit ਹਾਂਜੀ ਜਿਹੜੀ vaping ਹੈ I just want to make a note about that ਕਈ ਬੱਚਿਆਂ ਨੂੰ ਲੱਗਦਾ ਵੀ ਵੇਪਿੰਗ ਜਿਹੜੀ ਹੈ ਇਟਸ ਨਾਟ ਡੈਮੇਜਿੰਗ ਕਰਕੇ ਦੇ ਹੈਵ ਡਿਫਰੈਂਟ ਫਲੇਵਰਸ ਇਟ ਸਾਊਂਡਸ ਫਨ ਐਂਡ ਸਾਰੇ ਕਰ ਰਹੇ ਇਟ ਸੀਮਸ ਸੋ ਉਹਦੇ ਨਾਲ ਜਿਹੜੀ ਪਰਸੈਪਸ਼ਨ ਹੈ ਲੱਗਦਾ ਵੀ ਸੇਫ ਹੈ ਪਰ ਸੇਫ ਨਹੀਂ ਹੈਗਾ ਮੈਨੂੰ ਪਤਾ ਲੰਗਸ ਲਈ ਇਟਸ ਵੈਰੀ ਡੇਂਜਰਸ ਸੋ you're educating people on this vaping is worse than smoking Is it? We've had speakers that spoke to the kids about vaping and how injurious it is to health. It's worse than smoking for you. Really? Because vaping ਦੇ ਵਿੱਚ ਇਦਾਂ ਦੇ chemical ਹੁੰਦੇ ਆ ਜਿਹੜੇ cigarette ਦੇ ਵਿੱਚ just tobacco. Right? Vaping ਦੇ ਵਿੱਚ ਇਦਾਂ ਦੇ chemicals ਹੁੰਦੇ ਆ ਜਿਹੜੇ it's really bad for you inside. Vaping was essentially made for people that were quitting smoking. It went from 50 wean them off. Yes, to wean them off from 50 nicotine to 20 to 0. Right. But unfortunately, with the world today, it took the other exact opposite way, where it goes 0 nicotine to 20 to 30 to 50 for all these kids that are doing X amount of nicotine in their vapes. Right. And ਜਦੋਂ vaping ਦੇਖੋ it's all about marketing ਬੱਚਿਆਂ ਨੂੰ entice ਕਰਨਾ ਪਏ this is something exciting for you but it's bad so thank you for getting that word out Ahmed ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਆ we have so many more questions but we are at the end of our segment now and I need you to give a message to anybody that's watching any final message ਤੁਸੀਂ ਦੇ ਸਕਦੇ ਆ ਮੈਸੇਜ ਇਹ ਦੇਣਾ ਚਾਹੁੰਦਾ ਲੋਕਾਂ ਨੂੰ ਕਿ ਪਲੀਜ਼ ਆਪਣੇ ਬੱਚਿਆਂ ਨੂੰ have a balance I think the one word I want to leave is balance ਤੁਹਾਡੀ ਲਾਈਫ ਦੇ ਵਿੱਚ balance zaruri hai with your extracurricular activities your education or with your work and life balance ਬੱਚਿਆਂ ਨੂੰ ਆਪਾਂ ਮੇਨ ਚੀਜ਼ ਇਹ ਵੀ ਸਿਖਾਉਂਦੇ ਆ ਕਿ ਤੁਹਾਡੀ ਲਾਈਫ 'ਚ balance between school ਦੇ ਵਿੱਚ ਤੇ extracurriculars ਦੇ ਵਿੱਚ ਬਹੁਤ helpful ਹੁੰਦਾ ਹੈ
Thank you so much, Ahmed Khan. Thank you for having me. This is our ਅੱਜ ਦਾ program of Sanjhi Galbaat. Support Safe Spot Foundation supports about the homeless drive and all of their future events that they have. Keep checking their website, and we've shared the poster with you, so please connect with them if you can help out in any way. Sat Shri Akal.